हेलो ओ कौसर बहन लाल बरी के बने आई हेलो ਓਏ ਹਾਲ ਓਏ ਇੱਥੇ ਬਹਿ ਨਾ ਇੱਥੇ ਬਹੁ ਨਿਸ਼ਾਨੇ ਬਣ ਮੈਂ ਜ਼ਲੀਲ ਤੇ ਖੁਆਰ ਹੋਈ ਪਈਆਂ ਰਸ਼ੀਦੇ ਡਾਕਟਰ ਤੇ ਗਈਆਂ ਬਸ਼ੀਰੇ ਤੇ ਗਈਆਂ ਸ਼ਕੂਰੇ ਤੇ ਗਈਆਂ ਸਰਗੋਦ ਤੇ ਗਈਆਂ ਇਸਲਾਮਾਬਾਦ ਗਈਆਂ ਕਸ਼ਮੀਰ ਤੱਕ ਗਈਆਂ ਪਰ ਮੇਰੀ ਖਾਕ ਦਾ ਆਰਾਮ ਨਹੀਂ ਆਇਆ हेलो ਮੇਰੀ ਭੈਣ ਮੈਂ ਤਾਂ ਡਾਕਟਰ ਆਦਤ ਤੇ ਵੀ ਗਈ ਹਾਂ ਮੈਨੂੰ ਮੋੜ ਵੀ ਜ਼ਰੀ ਦਾ ਨਹੀਂ ਆਰਾਮ ਆਇਆ कौसर बहन है केड़ी तेनू खाक लगी वधिया ना ए डॉक्टरा तू वास्तु बाहर है ए कोई आम खाक नहीं है नहीं गंदी आ ए आम खाक नहीं तो और कुत्ता खा गया मैं भौंक भौंक के मोई बैठी मेरी वखियन पीठ चढ़ी बैठी है